BC ਵਿੱਚ ਟੌਕਸਿਕ ਡਰੱਗਸ ਨਾਲ ਹੋ ਰਹੀਆਂ ਮੌਤਾਂ ਕਾਰਨ 14 ਅਪ੍ਰੈਲ 2016 ਨੂੰ ਪਬਲਿਕ ਹੈਲਥ ਐਮਰਜੈਂਸੀ ਡਿਕਲੇਅਰ ਕੀਤੀ ਗਈ ਸੀ। ਅੱਜ ਕਰੀਬ 9 ਸਾਲ ਬਾਅਦ ਵੀ ਸੂਬੇ ਵਿੱਚ ਨਸ਼ੇ ਕਾਰਨ ਹੋ ਰਹੀਆਂ ਮੌਤਾਂ ਦੀ ਗਿਣਤੀ ਵਿੱਚ ਕੋਈ ਵੱਡੀ ਕਮੀ ਨਹੀਂ ਹੋਈ ਹੈ। ਇਸ ਕ੍ਰਾਈਸਿਸ ਦਾ BC ਦੇ ਹਰ ਵਰਗ ਉੱਤੇ ਪ੍ਰਭਾਵ ਪੈ ਰਿਹਾ ਹੈ, ਜਿਸ ਵਿੱਚ ਸਾਊਥ ਏਸ਼ੀਆਈ ਭਾਈਚਾਰਾ ਵੀ ਸ਼ਾਮਲ ਹੈ। You know, one of the saddest things I had to deal with when I was a police officer was knowing that there were people who came to Canada for a better life. And for whatever the reason was, they began using drugs here. And they died in a foreign country, here in our home. And, you know, I can't imagine what it would be like for their families back. BC ਕੋਰਨਰ ਸਰਵਿਸ ਦਾ ਡਾਟਾ ਦਰਸਾਉਂਦਾ ਹੈ ਕਿ 2016 ਵਿੱਚ ਹੈਲਥ ਐਮਰਜੈਂਸੀ ਡਿਕਲੇਅਰ ਹੋਣ ਤੋਂ ਬਾਅਦ ਹੁਣ ਤੱਕ 15,000 ਤੋਂ ਵੱਧ ਲੋਕ ਨਸ਼ਾ ਕਾਰਨ ਆਪਣੀ ਜਾਨ ਗਵਾ ਚੁੱਕੇ ਹਨ। ਨਸ਼ਾ ਕਾਰਨ ਸਾਊਥ ਏਸ਼ੀਆਈ ਭਾਈਚਾਰੇ ਵਿੱਚ ਹੋ ਰਹੀਆਂ ਮੌਤਾਂ ਬਾਰੇ ਸਰੀ ਯੂਨੀਅਨ ਆਫ ਡਰੱਗ ਯੂਜ਼ਰਸ ਨਾਲ ਕੰਮ ਕਰ ਰਹੀ ਅਨਮੋਲ ਸਵੈਚ ਦਾ ਕਹਿਣਾ ਹੈ ਕਿ ਇਸ ਵਿਸ਼ੇ ਬਾਰੇ ਘੱਟ ਜਾਣਕਾਰੀ ਅਤੇ ਇਲਾਕੇ ਵਿੱਚ ਮਦਦ ਲਈ ਮੌਜੂਦ ਸੀਮਿਤ ਰਿਸੋਰਸਿਸ ਕਾਰਨ ਕਈ ਲੋਕ ਆਪਣੀ ਜਾਨ ਗਵਾ ਰਹੇ ਹਨ। ਇੱਥੇ ਸਰੀ ਦੇ ਵਿੱਚ ਇੱਕ ਹੀ ਸੁਪਰਵਾਈਜ਼ਡ ਕੰਜ਼ੰਪਸ਼ਨ ਸਾਈਟ ਹੈ ਤੇ ਇਹ ਵਾਲੀ ਨੇਬਰਹੁੱਡ ਵਿੱਚ ਹੈ। ਉਧਰ ਨਿਊਟਨ ਵੈਲ ਜਿੱਥੇ 60% ਤੋਂ ਜ਼ਿਆਦਾ ਸਾਊਥ ਏਸ਼ੀਅਨ ਕਮਿਊਨਿਟੀ ਪਾਪੂਲੇਸ਼ਨ ਨੂੰ ਰਿਪਰੈਜ਼ੈਂਟ ਕਰਦੀ ਹੈ, ਉੱਥੇ ਕੋਈ ਸੁਪਰਵਾਈਜ਼ਡ ਕੰਜ਼ੰਪਸ਼ਨ ਸਰਵਿਸਿਜ਼ ਨਹੀਂ ਹੈਗੇ। ਬਹੁਤ ਘੱਟ ਇਨਫੋਰਮੇਸ਼ਨ ਟਰਾਂਸਲੇਟ ਕੀਤਾ ਗਿਆ ਤੇ ਸਾਊਥ ਏਸ਼ੀਅਨ ਕਮਿਊਨਿਟੀ ਤੱਕ ਪੰਜਾਬੀ ਵਿੱਚ ਪਹੁੰਚਾਇਆ ਜਾਂਦਾ। ਬਹੁਤ ਅਸੀਂ ਗੱਲ ਕਰਦੇ ਹੁੰਦੇ ਬਹੁਤ ਲੋਕਾਂ ਨਾਲ ਤੇ ਬਹੁਤ ਵਾਰੀ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਫੈਂਟਨਲ ਵਿੱਚ ਆਇਆ ਹੋਇਆ ਡਰੱਗ ਸਪਲਾਈ ਦੇ ਵਿੱਚ ਤੇ ਉਹਨੂੰ ਰਿਸਪੌਂਡ ਕਿਵੇਂ ਕਰਨਾ ਤੇ ਕਾਰਨ ਕੀ ਨੇ। ਬਹੁਤ ਵਾਰੀ ਲੋਕਾਂ ਨੂੰ ਲੱਗਦਾ ਵੀ ਐਡਿਕਸ਼ਨ ਵੱਧ ਰਹੀ ਹੈ, ਪਰ ਅਸਲੀਅਤ ਵਿੱਚ ਐਡਿਕਸ਼ਨ ਨਹੀਂ ਵੱਧ ਰਹੀ, ਮੌਤਾਂ ਵੱਧ ਰਹੀਆਂ ਨੇ। ਸਰੀ ਕਲੋਵਰਡੇਲ ਤੋਂ BC ਕੰਜ਼ਰਵੇਟਿਵਸ ਦੀ ਕੈਂਡੀਡੇਟ ਐਲੇਨੋਰ ਸਟਰਕੋ ਦਾ ਕਹਿਣਾ ਹੈ ਕਿ ਪਿਛਲੀ NDP ਸਰਕਾਰ ਨੂੰ ਟੌਕਸਿਕ ਡਰੱਗਸ ਕ੍ਰਾਈਸਿਸ ਨਾਲ ਨਜਿੱਠਣ ਲਈ ਕੋਈ ਲੌਂਗ ਟਰਮ ਸੋਲਿਊਸ਼ਨ ਲਿਆਉਣੇ ਚਾਹੀਦੇ ਸਨ। I think that they've been one pillar of what should be a multi-pillar model. So they've focused primarily on harm reduction instead of looking at prevention, instead of looking at expanding treatment. We're woefully under established when it comes to providing treatment services, and then looking at the way that we create a British Columbia that is sort of supportive of long-term recovery. ਸਰੀ ਸਰਪੈਂਟਾਈਨ ਰਿਵਰ ਤੋਂ BC NDP ਦੇ ਕੈਂਡੀਡੇਟ ਬਲਤੇਜ ਸਿੰਘ ਢਿੱਲੋਂ ਦਾ ਕਹਿਣਾ ਹੈ ਕਿ ਪਿਛਲੀ ਸਰਕਾਰ ਨੇ ਲੋਕਾਂ ਨੂੰ ਬਚਾਉਣ ਲਈ ਕਈ ਕੰਮ ਕੀਤੇ ਹਨ ਅਤੇ ਅੱਗੇ ਵੀ ਉਹ ਨਸ਼ਿਆਂ ਨੂੰ ਰੋਕਣ ਲਈ ਕੰਮ ਜਾਰੀ ਰੱਖਣਗੇ। ਕਿ ਇਹ ਜੋ ਡਰੱਗ ਦੀ ਕ੍ਰਾਈਸਿਸ ਹੈਗੀ ਹੈ, ਜੋ ਡਰੱਗ ਦੀ ਬਿਮਾਰੀ ਲੱਗੀ ਹੋਈ ਹੈਗੀ ਹੈ, ਇਹ ਸਾਰੇ ਪਰਿਵਾਰਾਂ ਦੇ ਵਿੱਚ ਫੈਲੀ ਹੈ ਤੇ ਆਪਣੇ BC ਦੇ ਵਿੱਚ ਵੀ ਆਪਾਂ ਦੇਖਿਆ ਹੈਗਾ। BC NDP ਨੇ ਇਸ ਪੱਖੋਂ ਟ੍ਰੀਟਮੈਂਟ ਸੈਂਟਰ ਬਣਾਏ ਨੇ, 650 ਬੈੱਡ ਤਿਆਰ ਕੀਤੇ ਨੇ ਤੇ ਅੱਗਿਓਂ ਵੀ ਇਹਦੇ ਉੱਤੇ ਪਹਿਰਾ ਦੇਣਾ ਹੈਗਾ। ਇਹ ਸਾਡੇ ਵਾਸਤੇ ਬਹੁਤ ਅਹਿਮ ਗੱਲ ਹੈ ਤੇ ਇਹਦੇ ਉੱਤੇ ਸਾਨੂੰ ਧਿਆਨ ਦੇਣਾ ਹੈ, ਅਸੀਂ ਧਿਆਨ ਦੇਣਾ ਇਸ ਪੱਖੋਂ ਤੇ ਸਾਡੇ ਵਾਸਤੇ ਇੱਕ ਪ੍ਰਾਇੋਰਟੀ ਹੈਗੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇ BC NDP ਦੀ ਸਰਕਾਰ ਮੁੜ ਤੋਂ ਬਣਦੀ ਹੈ ਤਾਂ ਉਹ ਟੌਕਸਿਕ ਡਰੱਗਸ ਦੀ ਸਮੱਸਿਆ ਨੂੰ ਰੋਕਣ ਲਈ BC ਦੇ ਹੈਲਥ ਕੇਅਰ ਵਿੱਚ ਵੱਡੇ ਨਿਵੇਸ਼ ਕਰਨਗੇ, ਜਿਸ ਨਾਲ ਲੋਕਾਂ ਨੂੰ ਇਸ ਸਮੱਸਿਆ ਤੋਂ ਬਾਹਰ ਆਉਣ ਦਾ ਮੌਕਾ ਮਿਲੇਗਾ। ਤੇ ਸਾਨੂੰ ਹੈਲਥ ਕੇਅਰ ਦੀ ਲੋੜ ਹੈਗੀ ਹੈ, ਟ੍ਰੀਟਮੈਂਟ ਸੈਂਟਰਾਂ ਦੀ ਲੋੜ ਹੈਗੀ ਹੈ, ਡਾਕਟਰਾਂ ਦੀ ਲੋੜ ਹੈਗੀ ਹੈ। ਸੋ ਉਸ ਪੱਖੋਂ BC ਸਰਕਾਰ, BC NDP ਸਰਕਾਰ ਦੇ ਵੱਲੋਂ ਤੁਸੀਂ ਦੇਖ ਹੀ ਰਹੇ ਹੋ ਕਾਫੀ ਮਿਹਨਤ ਕੀਤੀ ਜਾ ਰਹੀ ਹੈਗੀ ਹੈ। ਪੈਸੇ ਆਪਣੀ ਫੰਡਿੰਗ ਵਧਾ ਰਹੇ ਹੋਈ ਹੈ, ਆਪਣੇ ਹੈਲਥ ਕੇਅਰ ਦੇ ਵਿੱਚ ਹਸਪਤਾਲ ਬਣਾਏ ਜਾਂਦੇ ਨੇ। ਪਰ ਇਸ ਚੀਜ਼ ਤੋਂ ਪੱਖੋਂ ਟ੍ਰੀਟਮੈਂਟ ਸੈਂਟਰ ਜਿਹੜੇ ਹੈਗੇ ਨੇ ਉਹ ਵਧਾਉਣੇ ਆ ਆਪਾਂ। ਉਹ ਟ੍ਰੀਟਮੈਂਟ ਸੈਂਟਰ ਦੇ ਨਾਲ ਹੀ ਉਹ ਡਾਕਟਰ, ਉਹ ਥਾਵਾਂ ਤੇ ਉਹ ਬੈੱਡ ਜਿੱਥੇ ਕਿ ਉਹ ਡਾਕਟਰਾਂ ਦੇ ਨਾਲ ਕਾਉਂਸਲਿੰਗ ਵੀ ਮਿਲ ਸਕਦੀ ਹੈ ਤੇ ਉਹਨਾਂ ਦੀਆਂ ਜਾਨਾਂ ਵੀ ਬਚਾ ਸਕਣ। ਇਸੇ ਤਰ੍ਹਾਂ ਹੀ ਇਹਦੇ ਅੱਗੇ ਇਹਨੂੰ ਅਸੀਂ ਹੱਲ ਕਰਨਾ ਹੈਗਾ, ਇਹਦਾ ਹੋਰ ਕੋਈ ਹੱਲ ਨਹੀਂ ਹੈ। ਇਸੇ ਬਾਰੇ ਐਲੇਨੋਰ ਸਟਰਕੋ ਦਾ ਕਹਿਣਾ ਹੈ ਕਿ ਉਹਨਾਂ ਦੀ ਪਾਰਟੀ ਵੀ ਲੋਕਾਂ ਤੱਕ ਗਰਾਊਂਡ ਲੈਵਲ ਉੱਤੇ ਪਹੁੰਚ ਕੇ ਮਦਦ ਕਰਨ ਦੀ ਕੋਸ਼ਿਸ਼ ਕਰੇਗੀ। I think that we need to work really closely with the South Asian community. We have a disproportionate amount of people here in Surrey that die from toxic drugs, primarily in their homes. And I think that's one of the keys to breaking down what's happening overall with the toxic drug crisis, with overdose deaths, is by connecting with community and ensuring that we have liaisons in the community, regardless of whether it's through schools or whether it's through, you know, religious organizations or charities that actually have that ability to connect on a personal level, whether it's language skills or just an understanding of the cultural, you know, unique aspects that would actually perhaps be things that can help us deal with the crisis and perhaps might be barriers to people looking for help.
BC ਕਰਨਲ ਸਰਵਿਸ ਦੀ ਰਿਪੋਰਟਸ ਅਨੁਸਾਰ ਟੌਕਸਿਕ ਡਰੱਗਸ ਕਾਰਨ 2024 ਵਿੱਚ ਵੀ 31 ਜੁਲਾਈ ਤੱਕ 1365 ਲੋਕਾਂ ਦੀ ਮੌਤ ਹੋ ਚੁੱਕੀ ਸੀ, ਜਿਸ ਦਾ ਮਤਲਬ ਹੈ ਕਿ ਅਜੇ ਵੀ ਹਰ ਰੋਜ਼ ਕਰੀਬ 6 ਲੋਕ ਨਸ਼ਾ ਕਾਰਨ ਆਪਣੀ ਜਾਨ ਗਵਾ ਰਹੇ ਹਨ। ਪੋਲੀਟੀਕਲ ਪਾਰਟੀਜ਼ ਵੱਲੋਂ ਪੇਸ਼ ਕੀਤੇ ਗਏ ਪਲਾਨਸ ਬਾਰੇ ਅਨਮੋਲ ਸਵੈਚ ਦਾ ਕਹਿਣਾ ਹੈ ਕਿ ਪਾਰਟੀਜ਼ ਵੱਲੋਂ ਕੁਝ ਅਜਿਹੀਆਂ ਪਾਲਿਸੀਜ਼ ਲਿਆਉਣ ਦੀ ਗੱਲ ਕੀਤੀ ਜਾ ਰਹੀ ਹੈ ਜਿਸ ਨਾਲ ਲੋਕਾਂ ਵਿੱਚ ਟ੍ਰੀਟਮੈਂਟ ਲਈ ਅੱਗੇ ਆਉਣ ਦਾ ਹੋਰ ਵੀ ਡਰ ਬਣ ਸਕਦਾ ਹੈ। ਇਹ ਸਾਰਾ ਕੁਝ ਦੇ ਨਾਲ ਮੌਤਾਂ ਵਧਣਗੀਆਂ ਤੇ ਇਹ ਜਿਹੜੇ ਲੋਕ ਨਸ਼ੇ ਵਰਤਦੇ ਨੇ ਉਹਨਾਂ ਨੂੰ ਵਰਤ ਰਹੇ ਨੇ ਵੋਟਾਂ ਲੈਣ ਲਈ, ਇਲੈਕਸ਼ਨਸ ਜਿੱਤਣ ਲਈ। ਇਨ ਰਿਐਲਿਟੀ ਪਰ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਸਾਰਿਆਂ ਦੀ ਜਾਣ ਪਛਾਣ ਵਿੱਚ ਹੈਗੇ ਨੇ ਜਿਹੜੇ ਲੋਕ ਨੂੰ ਓਵਰਡੋਸ ਹੋਇਆ ਜਾਂ ਜਿਹੜੇ ਮਰੇ ਨੇ। ਇਹ ਲੋਕ ਕੋਈ ਬਹੁਤ ਦੂਰ ਪੋਪੂਲੇਸ਼ਨ ਨਹੀਂ ਹੈਗੀ, ਸਾਰੇ ਆਪਣੇ ਵਿੱਚ ਵੀ ਹੈਗੇ ਨੇ। ਆਪਾਂ ਨੂੰ ਫੋਕਸ ਕਰਨਾ ਚਾਹੀਦਾ ਉਹਨਾਂ ਦੀ ਲਾਈਫ ਬਚਾਉਣ ਲਈ, ਨਾ ਕਿ ਇਹ ਪੋਲੀਟੀਸ਼ੀਅਨਸ ਦੀਆਂ ਇਹ ਜਿਹੜੇ ਇਹਨਾਂ ਦੇ ਡਰਾਵੇ ਦੇ ਟੈਕਨੀਕਸ ਨੇ ਵੀ ਉਹਨਾਂ ਦੇ ਵਿੱਚ ਪਈਏ। BC ਦੀਆਂ ਪੋਲੀਟੀਕਲ ਪਾਰਟੀਜ਼ ਵੱਲੋਂ ਇਸ ਮੁੱਦੇ ਸੰਬੰਧੀ ਆਪਣੇ ਪਲਾਨ ਪਬਲਿਕ ਤੱਕ ਪਹੁੰਚਾਏ ਜਾ ਰਹੇ ਹਨ, ਪਰ ਪਬਲਿਕ ਦੀ ਬਸ ਇੱਕੋ ਹੀ ਮੰਗ ਹੈ ਕਿ ਕਿਸੇ ਤਰੀਕੇ ਨਾਲ ਰੋਜ਼ਾਨਾ ਹੋ ਰਹੀਆਂ ਮੌਤਾਂ ਨੂੰ ਰੋਕਿਆ ਜਾਵੇ। ਮਨਜੋਤ ਸਿੰਘ, ਓਮਨੀ ਨਿਊਜ਼, ਵੈਂਕੂਵਰ।